ਭਾਰਤ ਅਤੇ ਅਮਰੀਕਾ ਵਿਚਾਲੇ ਹੋਇਆ ਵਪਾਰਕ ਸਮਝੌਤਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਲੰਘੀ 2 ਫਰਵਰੀ 2026 ਨੂੰ ਅਮਰੀਕੀ ਰਾਸ਼ਟਰਪਤੀ ਇੱਕ ਟਵੀਟ ਕਰਦੇ ਨੇ, ਜਿਸ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਭਾਰਤ ਅਤੇ ਅਮਰੀਕਾ ਇੱਕ ਵਪਾਰਕ ਸਮਝੌਤੇ ਉੱਤੇ ਸਹਿਮਤ ਹੋਏ ਨੇ। ਇਸ ਵਪਾਰਕ ਸਮਝੌਤੇ ਤੋਂ ਬਾਅਦ ਭਾਰਤ ਦੇ ਵਿੱਚ ਤਿਆਰ ਹੋਈਆਂ ਵਸਤੂਆਂ ਜੋ ਕਿ ਅਮਰੀਕੀ ਬਾਜ਼ਾਰਾਂ ਦੇ ਵਿੱਚ ਵਿਕਣ ਜਾਂਦੀਆਂ ਨੇ, ਉਹਨਾਂ ਨੂੰ ਹੁਣ ਪਹਿਲਾਂ ਨਾਲੋਂ ਘੱਟ ਟੈਰਿਫ ਦਾ ਸਾਹਮਣਾ ਕਰਨਾ ਪਵੇਗਾ। ਭਾਰਤੀ ਵਸਤੂਆਂ ਦੇ ਉੱਤੇ ਅਮਰੀਕਾ ਦੇ ਵਿੱਚ ਪਹਿਲਾਂ 25% ਟੈਰਿਫ ਲੱਗਦਾ ਸੀ, ਜਿਸ ਨੂੰ ਕਿ ਘਟਾ ਕੇ ਹੁਣ 18% ਕਰ ਦਿੱਤਾ ਗਿਆ ਆ। ਪਿਛਲੇ ਸਾਲ ਅਗਸਤ 2025 ਦੇ ਵਿੱਚ ਰੂਸ ਤੋਂ ਤੇਲ ਖਰੀਦਣ ਕਰਕੇ ਭਾਰਤ ਦੇ ਨਾਲ ਨਾਰਾਜ਼ ਹੋਏ ਅਮਰੀਕਾ ਨੇ ਭਾਰਤ ਉੱਤੇ ਦੰਡ ਦੇ ਤੌਰ ਤੇ 25% ਵਾਧੂ ਟੈਰਿਫ ਲਗਾ ਦਿੱਤਾ ਸੀ, ਜਿਸ ਕਰਕੇ ਹੁਣ ਭਾਰਤੀ ਵਸਤੂਆਂ ਨੂੰ ਅਮਰੀਕੀ ਬਾਜ਼ਾਰਾਂ ਦੇ ਵਿੱਚ ਵਿਕਣ ਤੋਂ ਪਹਿਲਾਂ 50% ਟੈਰਿਫ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਹੜਾ ਟੈਰਿਫ ਹੁਣ ਘਟ ਕੇ 50% ਤੋਂ 18% ਰਹਿ ਚੁੱਕੇ ਹੈ। ਇਸ ਗੱਲ ਨੂੰ ਭਾਰਤ ਸਰਕਾਰ ਦੀ ਇੱਕ ਵੱਡੀ ਉਪਲਬਧੀ ਦੱਸਿਆ ਜਾ ਰਿਹਾ ਹੈ ਕਿ ਇਸ ਵਪਾਰਕ ਸਮਝੌਤੇ ਦੇ ਨਾਲ ਭਾਰਤ ਸਰਕਾਰ ਨੇ ਅਮਰੀਕਾ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਵਸਤੂਆਂ ਦੇ ਲਈ ਟੈਰਿਫ ਦਰਾਂ ਨੂੰ ਬਹੁਤ ਵੱਡੇ ਪੱਧਰ ਦੇ ਲਈ ਘਟਾ ਦਿੱਤਾ ਆ। ਪਰ ਇਸ ਵਪਾਰਕ ਸਮਝੌਤੇ ਦੇ ਕੁਝ ਹੋਰ ਪਹਿਲੂ ਵੀ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਭਾਰਤ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਵੀ ਸਪਸ਼ਟ ਅਤੇ ਅਫੀਸ਼ੀਅਲ ਜਾਣਕਾਰੀ ਇਸ ਵਪਾਰਕ ਸਮਝੌਤੇ ਦੇ ਬਾਰੇ ਨਹੀਂ ਦਿੱਤੀ ਗਈ। ਜਿੰਨੀ ਵੀ ਜਾਣਕਾਰੀ ਆ ਰਹੀ ਹੈ ਉਹ ਅਮਰੀਕੀ ਰਾਸ਼ਟਰਪਤੀ ਅਤੇ ਹੋਰ ਅਮਰੀਕੀ ਅਧਿਕਾਰੀਆਂ ਦੇ ਟਵੀਟਾਂ ਦੇ ਹਵਾਲੇ ਦੇ ਨਾਲ ਹੀ ਆ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟਵੀਟ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਦਾ ਵੀ ਜ਼ਿਕਰ ਹੈ ਜੋ ਕਿ ਭਾਰਤੀ ਅਰਥਚਾਰੇ ਅਤੇ ਭਾਰਤੀ ਖੇਤੀਬਾੜੀ ਦੇ ਸੈਕਟਰ ਦੇ ਲਈ ਗੰਭੀਰ ਖਤਰਾ ਪੈਦਾ ਕਰ ਸਕਦੀਆਂ ਨੇ ਜਾਂ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਇਸ ਟਵੀਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਭਾਰਤ $500 ਬਿਲੀਅਨ ਦੇ ਉਤਪਾਦ ਅਮਰੀਕਾ ਤੋਂ ਖਰੀਦੇਗਾ ਅਤੇ ਅਮਰੀਕਾ ਦੇ ਲਈ 0% ਟੈਕਸ ਅਮਰੀਕੀ ਵਸਤੂਆਂ ਦੇ ਉੱਤੇ ਲਗਾਵੇਗਾ। ਯਾਨੀ ਕਿ ਜਿਹੜੀਆਂ ਵਸਤੂਆਂ ਅਮਰੀਕਾ ਤੋਂ ਤਿਆਰ ਹੋ ਕੇ ਭਾਰਤੀ ਬਾਜ਼ਾਰਾਂ ਦੇ ਵਿੱਚ ਵਿਕਣ ਦੇ ਲਈ ਆਉਣਗੀਆਂ, ਉਹਨਾਂ ਦੇ ਉੱਤੇ ਭਾਰਤ 0% ਟੈਕਸ ਜਾਂ 0% ਟੈਰਿਫ ਲਗਾਵੇਗਾ। ਇਹਨਾਂ ਵਸਤੂਆਂ ਦੇ ਵਿੱਚ ਖੇਤੀ ਉਤਪਾਦਾਂ ਦਾ ਵੀ ਜ਼ਿਕਰ ਕੀਤਾ ਗਿਆ, ਜਿਸ ਤੋਂ ਬਾਅਦ ਖੇਤੀਬਾੜੀ ਸੈਕਟਰ ਦੇ ਉੱਤੇ ਵੱਡੇ ਖਤਰੇ ਮੰਡਰਾਉਣ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹ ਵੀ ਜਤਾਈਆਂ ਜਾ ਰਹੀਆਂ ਨੇ। ਇਸ ਵਪਾਰਕ ਸਮਝੌਤੇ ਦੇ ਤਹਿਤ ਕੀ ਕੁਝ ਤੈਅ ਹੋਇਆ, ਆਓ ਇਸ ਵਪਾਰਕ ਸੰਧੀ ਨੂੰ ਇੱਕ ਵਾਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਿੱਖ ਸਿਆਸਤ ਨੂੰ ਦੇਖ ਸੁਣ ਰਹੇ ਹੋ। ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਮੈਂ ਮਨਦੀਪ ਸਿੰਘ ਸਵਾਗਤ ਕਰਦਾ। ਸਾਲ 2019 ਦੇ ਵਿੱਚ ਅਮਰੀਕਾ ਨੇ ਭਾਰਤ ਨੂੰ ਟੈਰਿਫ ਦਰਾਂ ਦੇ ਵਿੱਚ ਮਿਲ ਰਹੀ ਕਟੌਤੀ ਵਾਲੀ ਲਿਸਟ ਚੋਂ ਬਾਹਰ ਕਰ ਦਿੱਤਾ ਸੀ। ਅਮਰੀਕਾ ਨੇ ਭਾਰਤ ਨੂੰ ਜਰਨਲਾਈਜ਼ਡ ਸਿਸਟਮ ਆਫ ਪ੍ਰੈਫਰੈਂਸ ਦੀ ਨੀਤੀ ਚੋਂ 2019 ਦੇ ਵਿੱਚ ਬਾਹਰ ਕਰ ਦਿੱਤਾ ਸੀ, ਜਿਸ ਕਰਕੇ ਭਾਰਤ ਦੇ ਉੱਤੇ ਟੈਰਿਫ ਦਰਾਂ ਵਧਣ ਲੱਗੀਆਂ ਸਨ। ਸਾਲ 2022 ਤੱਕ ਭਾਰਤ ਦੇ ਉੱਤੇ ਅਮਰੀਕਾ ਦੇ ਵੱਲੋਂ 4.25% ਟੈਰਿਫ ਦਰਾਂ ਲਗਾਈਆਂ ਜਾਂਦੀਆਂ ਸਨ, ਪਰ 2025 ਤੱਕ ਆਉਂਦਿਆਂ ਇਹ ਟੈਰਿਫ ਦਰਾਂ ਵੱਧ ਕੇ 50% ਤੱਕ ਹੋ ਗਈਆਂ। ਹਾਲਾਂਕਿ ਇਹਨਾਂ 50% ਟੈਰਿਫ ਦਰਾਂ ਦੇ ਵਿੱਚ ਰੂਸ ਤੋਂ ਤੇਲ ਖਰੀਦਣ ਕਰਕੇ ਲੱਗੀਆਂ 25% ਵਾਧੂ ਟੈਰਿਫ ਦਰਾਂ ਵੀ ਸ਼ਾਮਿਲ ਨੇ। ਪਰ ਉਦੋਂ ਤੋਂ ਭਾਰਤ ਦੇ ਉੱਤੇ ਲਗਾਤਾਰ ਟੈਰਿਫ ਵਧਦਾ ਜਾ ਰਿਹਾ ਸੀ, ਪਰ ਹੁਣ ਇਸ ਵਪਾਰਕ ਸਮਝੌਤੇ ਤਹਿਤ ਇਸ ਵੱਧ ਰਹੇ ਟੈਰਿਫ ਨੂੰ ਇੱਕ ਵਾਰ ਨਕੇਲ ਪਈ ਹੈ ਅਤੇ ਇਹਨਾਂ ਟੈਰਿਫ ਦਰਾਂ ਦੇ ਵਿੱਚ ਵੱਡੀ ਕਟੌਤੀ ਕੀਤੀ ਗਈ ਹੈ। ਪਰ ਇਸ ਦੇ ਨਾਲ ਇਹ ਵੀ ਜਾਣ ਲੈਣਾ ਜ਼ਰੂਰੀ ਹੈ ਕਿ ਹੋਰ ਬਹੁਤ ਸਾਰੇ ਅਜਿਹੇ ਮੁਲਕ ਨੇ ਜਿਨ੍ਹਾਂ ਦੇ ਉੱਤੇ ਅਮਰੀਕਾ ਭਾਰਤ ਨਾਲੋਂ ਵੀ ਜ਼ਿਆਦਾ ਟੈਰਿਫ ਲਗਾਉਂਦਾ ਹੈ। ਭਾਰਤ ਦੇ ਗਵਾਂਢੀ ਮੁਲਕਾਂ ਦੇ ਵਿੱਚ ਬੰਗਲਾਦੇਸ਼ ਦੇ ਉੱਤੇ ਅਮਰੀਕਾ 37% ਟੈਰਿਫ ਲਗਾਉਂਦਾ ਆ, ਪਾਕਿਸਤਾਨ ਦੇ ਉੱਤੇ 29% ਟੈਰਿਫ ਲਗਾਉਂਦਾ ਆ। ਇਸੇ ਤਰੀਕੇ ਕੁਝ ਅਜਿਹੇ ਮੁਲਕ ਵੀ ਨੇ ਜਿਨ੍ਹਾਂ ਦੇ ਉੱਤੇ ਭਾਰਤ ਨਾਲੋਂ ਘੱਟ ਟੈਰਿਫ ਦਰਾਂ ਲਗਾਈਆਂ ਜਾਂਦੀਆਂ ਨੇ। ਅਮਰੀਕਾ ਦੇ ਵੱਲੋਂ ਆਸਟ੍ਰੇਲੀਆ ਦੇ ਉੱਤੇ 10% ਟੈਰਿਫ ਲਗਾਇਆ ਜਾਂਦਾ, ਯੂਰਪੀਅਨ ਯੂਨੀਅਨ ਦੇ ਉੱਤੇ 15% ਟੈਰਿਫ ਲਗਾਇਆ ਜਾਂਦਾ। ਕੈਨੇਡਾ ਦੀ ਗੱਲ ਕਰਾਂ ਤਾਂ ਕੈਨੇਡਾ ਦੇ ਉੱਤੇ ਅਮਰੀਕਾ ਦੇ ਵੱਲੋਂ 25% ਤੱਕ ਟੈਰਿਫ ਲਗਾਇਆ ਜਾਂਦਾ ਹੈ। ਪਰ ਇਸ ਸਮਝੌਤੇ ਦੇ ਨਾਲ ਜਿੱਥੇ ਭਾਰਤੀ ਟੈਰਿਫ ਦਰਾਂ ਦੇ ਵਿੱਚ ਕਟੌਤੀ ਆਈ ਹੈ, ਉੱਥੇ ਹੀ ਅਮਰੀਕਾ ਨੂੰ ਭਾਰਤ ਦੇ ਵਿੱਚ ਬਿਨਾਂ ਜਾਂ 0 ਟੈਰਿਫ ਦਰਾਂ ਦੇ ਉੱਤੇ ਆਪਣੀਆਂ ਵਸਤੂਆਂ ਵੇਚਣ ਦੀ ਖੁੱਲ੍ਹ ਮਿਲ ਗਈ ਹੈ, ਜੋ ਕਿ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਆ।
ਮਨੀ ਕੰਟਰੋਲ ਦੀ ਇੱਕ ਰਿਪੋਰਟ ਦੇ ਅਨੁਸਾਰ ਘਟੇ ਹੋਏ ਟੈਰਿਫ ਦੇ ਬਾਵਜੂਦ ਵੀ ਭਾਰਤ ਦੇ $8 ਬਿਲੀਅਨ ਦੇ ਵਪਾਰ ਉੱਤੇ ਅਜੇ ਵੀ ਅਮਰੀਕਾ ਵੱਧ ਟੈਰਿਫ ਲਗਾਵੇਗਾ। ਅਮਰੀਕਾ ਦੇ ਵਿੱਚ ਇੱਕ ਅਜਿਹੀ ਨੀਤੀ ਹੈ ਜਿਸ ਦੇ ਤਹਿਤ ਕੁਝ ਚੀਜ਼ਾਂ ਦੇ ਉੱਤੇ ਅਮਰੀਕਾ ਵੱਧ ਟੈਰਿਫ ਲਗਾਉਂਦਾ ਤੇ ਉਸ ਨੀਤੀ ਤਹਿਤ ਜਿਹੜੀਆਂ ਵਸਤੂਆਂ ਆਉਂਦੀਆਂ ਨੇ ਉਹ ਇਸ ਵਪਾਰਕ ਸਮਝੌਤੇ ਦੇ ਤਹਿਤ ਨਹੀਂ ਗਿਣੀਆਂ ਜਾਣਗੀਆਂ। ਅਮਰੀਕਾ ਦੀ ਰਾਸ਼ਟਰੀ ਟੈਰਿਫ ਸੁਰੱਖਿਆ ਐਕਟ ਦੇ ਤਹਿਤ ਅਮਰੀਕਾ ਐਲੂਮੀਨੀਅਮ ਤਾਂਬੇ ਦੇ ਉੱਤੇ ਭਾਰਤ ਦੇ ਵਾਸਤੇ 50% ਦੀ ਟੈਰਿਫ ਲਗਾਵੇਗਾ। ਫਰਨੀਚਰ ਦੇ ਉੱਤੇ 25% ਦੀ ਟੈਰਿਫ ਲਗਾਵੇਗਾ। ਆਟੋਮੋਬਾਈਲ ਅਤੇ ਆਟੋ ਪਾਰਟਸ ਦੇ ਉੱਤੇ ਵੀ 25% ਦੀ ਟੈਰਿਫ ਲਗਾਵੇਗਾ। ਤਾਂ ਅਜਿਹਾ ਨਹੀਂ ਹੈ ਕਿ ਭਾਰਤ ਦੀਆਂ ਕੁੱਲ ਵਸਤੂਆਂ ਦੇ ਵਾਸਤੇ ਹੀ ਟੈਰਿਫ ਦਰਾਂ ਘਟਾ ਦਿੱਤੀਆਂ ਗਈਆਂ ਨੇ। ਬਹੁਤ ਸਾਰੀਆਂ ਅਜਿਹੀਆਂ ਵਸਤੂਆਂ ਵੀ ਹਨ ਜਿਨ੍ਹਾਂ ਦੇ ਉੱਤੇ ਟੈਰਿਫ ਦਰਾਂ ਨੇ ਉਹ ਉਸੇ ਤਰੀਕੇ ਪਹਿਲਾਂ ਦੀ ਤਰ੍ਹਾਂ ਬਰਕਰਾਰ ਨੇ। ਹਾਲਾਂਕਿ ਭਾਰਤ ਦੇ ਨਾਲ ਟੈਰਿਫ ਦਰਾਂ ਘਟਾਉਣ ਦੇ ਲਈ ਅਮਰੀਕਾ ਨੂੰ ਜਾਂ ਅਮਰੀਕੀ ਵਪਾਰ ਨੂੰ ਕੋਈ ਬਹੁਤਾ ਅਸਰ ਪੈਂਦਾ ਹੋਇਆ ਨਹੀਂ ਨਜ਼ਰ ਆਉਂਦਾ, ਕਿਉਂਕਿ ਭਾਰਤ ਦੇ ਨਾਲ ਕੀਤੇ ਜਾ ਰਹੇ ਵਪਾਰ ਦਾ ਕੁੱਲ ਪ੍ਰਤੀਸ਼ਤ ਅਮਰੀਕਾ ਦੇ ਕੀਤੇ ਜਾ ਰਹੇ ਕੁੱਲ ਵਪਾਰ ਦਾ ਸਿਰਫ 3% ਹਿੱਸਾ ਹੀ ਹੈ। US ਸੈਂਸਸ ਬਿਊਰੋ ਦੇ ਆંકੜਿਆਂ ਅਨੁਸਾਰ ਭਾਰਤ ਅਮਰੀਕਾ ਨੂੰ ਲਗਭਗ $96 ਬਿਲੀਅਨ ਅਰਥਾਤ 8,60,000 ਕਰੋੜ ਭਾਰਤੀ ਰੁਪਇਆਂ ਦਾ ਸਮਾਨ ਵੇਚਦਾ ਹੈ ਅਤੇ ਭਾਰਤ ਅਮਰੀਕਾ ਤੋਂ $42 ਬਿਲੀਅਨ ਅਰਥਾਤ 3,50,000 ਕਰੋੜ ਭਾਰਤੀ ਰੁਪਇਆਂ ਦਾ ਸਮਾਨ ਖਰੀਦਦਾ ਹੈ। ਪਰ ਹੁਣ ਇਸ ਨਵੇਂ ਸਮਝੌਤੇ ਦੇ ਤਹਿਤ ਭਾਰਤ ਨੂੰ $500 ਬਿਲੀਅਨ ਦਾ ਸਮਾਨ ਅਮਰੀਕਾ ਤੋਂ ਖਰੀਦਣਾ ਪਵੇਗਾ, ਜੋ ਕਿ ਹੁਣ ਦੀ ਭਾਰਤ ਦੀ ਖਰੀਦ ਤੋਂ 13 ਗੁਣਾ ਵੱਧ ਹੈ। ਇਸ ਸੰਧੀ ਦੇ ਅਨੁਸਾਰ $500 ਬਿਲੀਅਨ ਦਾ ਸਮਾਨ ਅਮਰੀਕਾ ਤੋਂ ਖਰੀਦਣ ਦੇ ਲਈ ਭਾਰਤ ਨੂੰ ਰਾਜ਼ੀ ਕੀਤਾ ਗਿਆ ਆ, ਪਰ ਇਹ ਆਪਣੇ ਆਪ ਦੇ ਵਿੱਚ ਅੰਕੜਾ ਇੰਨਾ ਵੱਡਾ ਹੋ ਜਾਂਦਾ ਹੈ ਕਿ ਇਹ ਭਾਰਤੀ ਸਾਲ 2026-27 ਦੇ ਬਜਟ ਦੇ ਨੇੜੇ ਢੁੱਕ ਜਾਂਦਾ ਹੈ। ਭਾਰਤੀ ਬਜਟ 2026-27 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ 53 ਲੱਖ ਹਜ਼ਾਰ ਕਰੋੜ ਰੁਪਏ ਤੋਂ ਕੁਝ ਵਧੇਰੇ ਹੈ। ਪਰ ਜੇਕਰ ਅਮਰੀਕਾ ਤੋਂ ਖਰੀਦੇ ਜਾਣ ਵਾਲੇ ਉਤਪਾਦ ਜੋ ਕਿ ਇਸ ਸੰਧੀ ਦੇ ਅਨੁਸਾਰ ਮਿੱਥੇ ਗਏ ਨੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਭਾਰਤੀ ਰੁਪਇਆਂ ਦੇ ਵਿੱਚ 45 ਲੱਖ 20 ਹਜ਼ਾਰ ਕਰੋੜ ਰੁਪਏ ਤੋਂ ਵਧੇਰੇ ਦੇ ਬਣ ਜਾਂਦੇ ਨੇ। ਹੁਣ ਇੱਥੇ ਸਵਾਲ ਇਹ ਵੀ ਆਉਂਦਾ ਹੈ ਕਿ ਆਪਣੇ ਬਜਟ ਦਾ ਇੰਨਾ ਵੱਡਾ ਹਿੱਸਾ ਜੇਕਰ ਭਾਰਤ ਅਮਰੀਕਾ ਉੱਤੇ ਖਰਚ ਕਰੇਗਾ ਤਾਂ ਫਿਰ ਮੁਲਕ ਨੂੰ ਚਲਾਉਣ ਵਾਸਤੇ ਕੀ ਭਾਰਤ ਨੂੰ ਲੋਨ ਲੈਣਾ ਪਵੇਗਾ? ਹਾਲਾਂਕਿ ਜਦੋਂ ਅਸੀਂ ਕਿਸੇ ਮੁਲਕ ਦੇ ਵਪਾਰ ਦੇ ਆਯਾਤ ਨਿਰਯਾਤ ਨੂੰ ਦੇਖਦੇ ਹਾਂ, ਖਾਸ ਤੌਰ ਦੇ ਉੱਤੇ ਭਾਰਤ ਦੇ ਆਯਾਤ ਨਿਰਯਾਤ ਨੂੰ ਦੇਖਦੇ ਹਾਂ ਤਾਂ ਭਾਰਤ ਦੇ ਬਜਟ ਤੋਂ 2-3 ਗੁਣਾ ਵੱਧ ਬਣ ਜਾਂਦੇ ਨੇ। ਪਰ ਇੱਕ ਮੁਲਕ ਦੇ ਉੱਤੇ ਇੰਨਾ ਨਿਵੇਸ਼ ਕਰਨ ਦਾ ਮਤਲਬ ਕੀ ਨਿਕਲਦਾ ਆ? ਇਹ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਕੀ ਭਾਰਤ ਬਾਕੀ ਦੁਨੀਆ ਦੇ ਨਾਲ ਵਪਾਰ ਕਰਨਾ ਬੰਦ ਕਰ ਦੇਵੇਗਾ, ਆਪਣੀ ਨਿਰਭਰਤਾ ਸਿਰਫ ਅਮਰੀਕਾ ਦੇ ਉੱਤੇ ਹੀ ਬਣਾ ਕੇ ਰੱਖੇਗਾ? ਭਾਰਤ ਦੇ ਸਾਲ 2026-27 ਦੇ ਬਜਟ ਦੀ ਕੁੱਲ ਰਕਮ ਅਮਰੀਕਾ ਤੋਂ ਇਸ ਸੰਧੀ ਅਨੁਸਾਰ ਖਰੀਦੇ ਜਾਣ ਵਾਲੀਆਂ ਵਸਤੂਆਂ ਦੀ ਕੁੱਲ ਰਕਮ ਤੋਂ 8 ਲੱਖ ਹਜ਼ਾਰ ਕਰੋੜ ਰੁਪਏ ਹੀ ਵਧੇਰੇ ਹੈ। ਜੇਕਰ ਬਜਟ ਨੂੰ ਲੈ ਕੇ ਚੱਲਿਆ ਜਾਵੇ ਤਾਂ ਇਹ ਸਵਾਲ ਵੀ ਖੜਾ ਹੁੰਦਾ ਹੈ ਕਿ ਕੀ 8 ਲੱਖ ਹਜ਼ਾਰ ਕਰੋੜ ਰੁਪਇਆਂ ਦੇ ਨਾਲ ਭਾਰਤ ਦਾ 1 ਸਾਲ ਦਾ ਖਰਚਾ ਚੱਲ ਜਾਵੇਗਾ? ਕਿਉਂਕਿ ਆਪਣੇ ਬਜਟ ਦਾ ਬਹੁਤ ਵੱਡਾ ਹਿੱਸਾ ਭਾਰਤ ਨੂੰ ਇਸ ਸੰਧੀ ਦੇ ਅਨੁਸਾਰ ਅਮਰੀਕੀ ਉਤਪਾਦਾਂ ਦੀ ਖਰੀਦ ਦੇ ਉੱਤੇ ਖਰਚ ਕਰਨਾ ਪਵੇਗਾ। ਬਹੁਤ ਸਾਰੇ ਇਸ ਤਰੀਕੇ ਦੇ ਸਵਾਲ ਇਹਨਾਂ ਗੱਲਾਂ ਕਰਕੇ ਸਾਹਮਣੇ ਆਉਂਦੇ ਨੇ। ਮਾਰਕੋ ਟ੍ਰੈਂਡਸ ਦੀ ਰਿਪੋਰਟ ਦੇ ਅਨੁਸਾਰ ਭਾਰਤ ਪੂਰੀ ਦੁਨੀਆ ਦੇ ਨਾਲ ਕੁੱਲ ਆਯਾਤ ਦੇ ਰੂਪ ਦੇ ਵਿੱਚ 860 ਬਿਲੀਅਨ ਦਾ ਵਪਾਰ ਕਰਦਾ ਆ। ਇਸ ਰਿਪੋਰਟ ਦੇ ਅਨੁਸਾਰ ਭਾਰਤ ਲਗਭਗ 780 ਬਿਲੀਅਨ ਦਾ ਮਾਲ ਹੋਰ ਮੁਲਕਾਂ ਨੂੰ ਵੇਚਦਾ ਹੈ, ਜਿਹੜੀ ਕਿ ਭਾਰਤੀ ਰੁਪਇਆਂ ਦੇ ਵਿੱਚ ਜੇਕਰ ਗੱਲ ਕਰਨੀ ਹੋਵੇ ਤਾਂ 70 ਲੱਖ 20 ਹਜ਼ਾਰ ਕਰੋੜ ਰੁਪਏ ਬਣਦੇ ਨੇ, ਜਿਨ੍ਹਾਂ ਰੁਪਇਆਂ ਦਾ ਮਾਲ ਭਾਰਤ ਹੋਰ ਮੁਲਕਾਂ ਨੂੰ ਵੇਚਦਾ ਆ। ਪਰ ਹੁਣ ਜੇਕਰ ਭਾਰਤੀ ਖਰੀਦ ਦੀ ਗੱਲ ਕੀਤੀ ਜਾਵੇ ਤਾਂ 860 ਬਿਲੀਅਨ ਲਗਭਗ 77 ਲੱਖ 40 ਹਜ਼ਾਰ ਕਰੋੜ ਰੁਪਏ ਬਣ ਜਾਂਦੇ ਨੇ, ਜੋ ਸਮਾਨ ਭਾਰਤ ਪੂਰੀ ਦੁਨੀਆ ਨੂੰ ਵੇਚਦਾ ਹੈ। ਪਰ ਹੁਣ ਭਾਰਤ ਨੂੰ ਅਮਰੀਕਾ ਤੋਂ 500 ਬਿਲੀਅਨ ਦਾ ਸਮਾਨ ਇਸ ਸਮਝੌਤੇ ਦੇ ਅਨੁਸਾਰ ਖਰੀਦਣਾ ਪਵੇਗਾ। ਤਾਂ ਇੱਥੇ ਇਹ ਸਵਾਲ ਵੱਡੇ ਪੱਧਰ ਤੇ ਉੱਠ ਰਿਹਾ ਹੈ
ਕਿ ਕੀ ਹੁਣ ਭਾਰਤ ਕੇਵਲ ਅਮਰੀਕਾ ਦੇ ਨਾਲ ਹੀ ਵਪਾਰ ਕਰੇਗਾ, ਬਾਕੀ ਦੁਨੀਆ ਦੇ ਨਾਲ ਕੀ ਭਾਰਤ ਵਪਾਰ ਬੰਦ ਕਰ ਦੇਵੇਗਾ ਜਾਂ ਉਸ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਘਟਾ ਦੇਵੇਗਾ। ਇਹ ਸਵਾਲ ਇਸ ਸਮਝੌਤੇ ਦੀ 500 ਬਿਲੀਅਨ ਡਾਲਰ ਦੀ ਰਕਮ ਨੂੰ ਦੇਖ ਕੇ ਉੱਠ ਰਹੇ ਨੇ। ਇਸ ਸਮਝੌਤੇ ਦੇ ਵਿੱਚ ਅਮਰੀਕਾ ਦੇ ਖੇਤੀਬਾੜੀ ਉਤਪਾਦਾਂ ਨੂੰ ਭਾਰਤ ਦੇ ਵਿੱਚ ਵਿਕਣ ਦੀ ਖੁੱਲ੍ਹ ਮਿਲਣ ਦੀ ਵੀ ਗੱਲ ਆਖੀ ਜਾ ਰਹੀ ਹੈ। ਅਮਰੀਕੀ ਖੇਤੀਬਾੜੀ ਸੈਕਟਰੀ ਨੇ ਟਵੀਟ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਅਮਰੀਕਾ ਦੇ ਖੇਤੀਬਾੜੀ ਉਤਪਾਦਾਂ ਨੂੰ ਭਾਰਤ ਦੇ ਵਿਸ਼ਾਲ ਬਾਜ਼ਾਰ ਦੇ ਵਿੱਚ ਹੁਣ ਵੇਚਿਆ ਜਾ ਸਕੂਗਾ ਅਤੇ ਇਸ ਦੇ ਨਾਲ ਅਮਰੀਕਾ ਦੇ ਪਿੰਡਾਂ ਵਿੱਚ ਪੈਸਾ ਆਵੇਗਾ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜੇਕਰ ਅਮਰੀਕਾ ਦੇ ਪਿੰਡਾਂ ਵਿੱਚ ਪੈਸਾ ਜਾਵੇਗਾ ਤਾਂ ਉਹ ਪੈਸਾ ਭਾਰਤ ਦੇ ਪਿੰਡਾਂ ਵਿੱਚੋਂ ਜਾਵੇਗਾ, ਜਾਂ ਜੇਕਰ ਅਮਰੀਕਾ ਦੇ ਪਿੰਡ ਖੁਸ਼ਹਾਲ ਹੋਣਗੇ ਤਾਂ ਉਸ ਦੇ ਬਦਲੇ ਭਾਰਤ ਦੇ ਪਿੰਡਾਂ ਨੂੰ, ਭਾਰਤ ਦੇ ਖੇਤੀਬਾੜੀ ਸੈਕਟਰ ਨੂੰ, ਭਾਰਤ ਦੇ ਕਿਸਾਨਾਂ ਨੂੰ ਬਰਬਾਦ ਹੋਣਾ ਪਵੇਗਾ। ਕਿਉਂਕਿ ਜਦੋਂ ਕੋਈ ਵੀ ਮੁਲਕ ਕਿਸੇ ਦੂਸਰੇ ਮੁਲਕ ਦੇ ਖੇਤੀ ਉਤਪਾਦਾਂ ਨੂੰ ਆਪਣੇ ਮੁਲਕ ਦੇ ਵਿੱਚ ਘੱਟ ਟੈਕਸ ਜਾਂ ਬਿਲਕੁਲ ਵੀ ਟੈਕਸ ਨਾ ਲਗਾਏ ਬਿਨਾਂ ਵੇਚਣ ਦੀ ਖੁੱਲ੍ਹ ਦਿੰਦਾ ਹੈ ਤਾਂ ਉਸ ਮੁਲਕ ਦੇ ਆਪਣੇ ਖੇਤੀਬਾੜੀ ਉਤਪਾਦਾਂ ਦੇ ਮੁੱਲ ਗਿਰ ਪੈਂਦੇ ਨੇ। ਅਜਿਹਾ ਭਾਰਤ ਦੇ ਨਾਲ ਪਹਿਲਾਂ ਵੀ ਹੋ ਚੁੱਕਿਆ ਹੈ। ਭਾਰਤ ਦੇ ਨਾਲ ਸਾਲ 2093-94 ਵੇਲੇ ਅਜਿਹਾ ਵਾਪਰ ਚੁੱਕਿਆ ਹੈ। ਸਾਲ 2093-94 ਤੋਂ ਪਹਿਲਾਂ ਭਾਰਤ ਆਪਣੇ ਤੇਲ ਬੀਜਾਂ ਦੇ ਲਈ ਦੁਨੀਆ ਦੇ ਹੋਰ ਮੁਲਕਾਂ ਦੇ ਉੱਤੇ ਨਿਰਭਰ ਕਰਦਾ ਸੀ, ਜਿਸ ਤੋਂ ਬਾਅਦ ਰਾਜੀਵ ਗਾਂਧੀ ਦੀ ਸਰਕਾਰ ਵੇਲੇ ਇੱਕ ਨੀਤੀ ਲਿਆਂਦੀ ਗਈ ਕਿ ਭਾਰਤ ਨੂੰ ਆਪਣੇ ਤੇਲ ਬੀਜਾਂ ਦੇ ਲਈ ਬਾਹਰਲੇ ਮੁਲਕਾਂ ਦੀ ਨਿਰਭਰਤਾ ਘਟਾ ਕੇ ਸਵੈ ਨਿਰਭਰ ਹੋਣ ਦੀ ਲੋੜ ਹੈ, ਜਿਸ ਦੇ ਤਹਿਤ ਮੁਲਕ ਦੇ ਵਿੱਚ ਤੇਲ ਬੀਜ ਦੀ ਖੇਤੀ ਨੂੰ ਉਤਸ਼ਾਹਿਤ ਕੀਤਾ ਗਿਆ। ਤਾਂ ਵੱਡੇ ਪੱਧਰ ਦੇ ਉੱਤੇ ਉਦੋਂ ਤੇਲ ਬੀਜ ਦੀ ਖੇਤੀ ਨੂੰ ਭਾਰਤ ਦੇ ਵਿੱਚ ਉਤਸ਼ਾਹਿਤ ਕੀਤਾ ਗਿਆ, ਪਰ ਸਾਲ 2093-94 ਵੇਲੇ ਜਦੋਂ ਭਾਰਤ ਆਪਣੀ ਲੋੜ ਦੇ 97% ਤੇਲ ਬੀਜ ਆਪ ਆਪਣੇ ਮੁਲਕ ਦੇ ਵਿੱਚ ਪੈਦਾ ਕਰਦਾ ਸੀ ਤਾਂ ਉਦੋਂ ਭਾਰਤ ਨੇ ਬਾਹਰੀ ਮੁਲਕਾਂ ਤੋਂ ਆਉਣ ਵਾਲੇ ਤੇਲ ਬੀਜਾਂ ਦੇ ਉੱਤੇ ਟੈਕਸ ਜਾਂ ਟੈਰਿਫ ਦਰਾਂ ਨੂੰ ਵੱਡੇ ਪੱਧਰ ਦੇ ਉੱਤੇ ਘਟਾ ਦਿੱਤਾ ਸੀ। ਉਦੋਂ ਭਾਰਤ ਨੇ ਵਿਦੇਸ਼ੀ ਮੁਲਕਾਂ ਤੋਂ ਆਉਣ ਵਾਲੇ ਤੇਲ ਬੀਜਾਂ ਦੇ ਉੱਤੇ ਟੈਕਸ ਦਰਾਂ ਨੂੰ 300% ਤੱਕ ਘਟਾ ਦਿੱਤਾ ਸੀ, ਜਿਸ ਕਰਕੇ ਬਾਹਰੀ ਮੁਲਕਾਂ ਦਾ ਤੇਲ ਬੀਜ ਭਾਰਤ ਦੇ ਵਿੱਚ ਸਸਤੇ ਭਾਅ ਉੱਤੇ ਵਿਕਣ ਲੱਗਿਆ ਅਤੇ ਇਸ ਦੇ ਨਾਲ ਭਾਰਤੀ ਤੇਲ ਬੀਜ ਦੀਆਂ ਫਸਲਾਂ ਦੇ ਮੁੱਲ ਵੱਡੇ ਪੱਧਰ ਦੇ ਉੱਤੇ ਡਿੱਗ ਗਏ ਅਤੇ ਭਾਰਤ ਦੀ ਘਰੇਲੂ ਤੇਲ ਸਨਅਤ ਬਰਬਾਦ ਹੋ ਗਈ ਹੈ। ਅਤੇ ਇੱਥੇ ਇਹਨਾਂ ਆંકੜਿਆਂ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਹੁਣ ਸਾਲ 2015 ਦੇ ਵਿੱਚ ਭਾਰਤ ਆਪਣਾ 67% ਤੇਲ ਬੀਜ ਬਾਹਰਲੇ ਮੁਲਕਾਂ ਤੋਂ ਮੰਗਵਾਉਂਦਾ ਆ। ਲਗਭਗ 66,000 ਕਰੋੜ ਰੁਪਇਆਂ ਦਾ ਤੇਲ ਬੀਜ ਭਾਰਤ ਬਾਹਰਲੇ ਮੁਲਕਾਂ ਤੋਂ ਮੰਗਵਾਉਂਦਾ ਆ, ਜੋ ਕਿ ਕਿਸੇ ਵੇਲੇ ਭਾਰਤ ਇਸ ਵਾਸਤੇ ਆਪਣੇ ਮੁਲਕ ਦੇ ਉੱਤੇ ਹੀ ਨਿਰਭਰ ਕਰਦਾ ਸੀ। ਪਰ ਤੇਲ ਬੀਜ ਦੇ ਵਾਸਤੇ ਬਾਹਰਲੀ ਮੁਲਕਾਂ ਦੇ ਜਿਹੜੇ ਤੇਲ ਬੀਜ ਨੇ ਉਹਨਾਂ ਦੇ ਉੱਤੇ ਟੈਰਿਫ ਦਰਾਂ ਘਟਾਉਣ ਦੇ ਨਾਲ ਭਾਰਤ ਦੀ ਤੇਲ ਬੀਜ ਸਨਅਤ ਪੂਰੀ ਤਰ੍ਹਾਂ ਬਰਬਾਦ ਹੋ ਗਈ। ਭਾਰਤ ਦੇ ਤੇਲ ਬੀਜ ਦੀ ਖੇਤੀ ਕਰਨ ਵਾਲੇ ਕਿਸਾਨ ਪੂਰੀ ਤਰ੍ਹਾਂ ਬਰਬਾਦ ਹੋ ਗਏ। ਹੁਣ ਇੱਥੇ ਵੀ ਇਹੀ ਸਵਾਲ ਚੱਕੇ ਜਾ ਰਹੇ ਨੇ ਕਿ ਜੇਕਰ ਹੁਣ ਭਾਰਤ ਦੇ ਵਿੱਚ ਅਮਰੀਕੀ ਖੇਤੀਬਾੜੀ ਉਤਪਾਦਾਂ ਨੂੰ ਬਿਨਾਂ ਟੈਕਸ ਤੋਂ ਵਿਕਣ ਦੀ ਜੇਕਰ ਖੁੱਲ੍ਹ ਦਿੱਤੀ ਜਾਂਦੀ ਹੈ ਤਾਂ ਉਸ ਦਾ ਅਸਰ ਭਾਰਤ ਦੇ ਖੇਤੀਬਾੜੀ ਸੈਕਟਰ ਦੇ ਉੱਤੇ ਕਿਵੇਂ ਦਾ ਪਵੇਗਾ। ਪਿਛਲੀ ਉਦਾਹਰਨ ਨੂੰ ਲੈ ਕੇ ਜੇਕਰ ਚੱਲਿਆ ਜਾਵੇ ਤਾਂ ਇਹ ਮੰਨਿਆ ਜਾ ਸਕਦਾ ਹੈ ਕਿ ਭਾਰਤ ਦੇ ਖੇਤੀਬਾੜੀ ਸੈਕਟਰ ਦੇ ਵਿੱਚ ਬਹੁਤ ਵੱਡੀ ਗਿਰਾਵਟ ਆਵੇਗੀ। ਇਸ ਦੇ ਨਾਲ ਭਾਰਤ ਦੇ ਖੇਤੀ ਵਣਜ ਵਸਤਾਂ ਦੇ ਮੁੱਲ ਡਿੱਗ ਪੈਣਗੇ, ਕਿਉਂਕਿ ਜਦੋਂ ਵਿਦੇਸ਼ਾਂ ਤੋਂ ਕੋਈ ਵੀ ਮੁਲਕ ਆਪਣੇ ਮੁਲਕ ਦੇ ਵਿੱਚ ਆਉਣ ਵਾਲੇ ਖੇਤੀ ਵਸਤੂਆਂ ਦੇ ਉੱਤੇ ਟੈਕਸ ਨਹੀਂ ਲਗਾਉਂਦਾ ਤਾਂ ਉਹ ਬਹੁਤ ਸਸਤੇ ਹੋ ਜਾਂਦੇ ਨੇ ਅਤੇ ਜਿਸ ਦੇ ਨਾਲ ਉਸ ਮੁਲਕ ਦੇ ਆਪਣੇ ਖੇਤੀਬਾੜੀ ਵਸਤੂਆਂ ਦੇ ਮੁੱਲ ਵੀ ਡਿੱਗ ਪੈਂਦੇ ਨੇ, ਜਿਸ ਕਰਕੇ ਖੇਤੀ ਸੈਕਟਰ ਬਰਬਾਦ ਹੋਣ ਦੇ ਕੰਢੇ ਵੀ ਆ ਜਾਂਦਾ ਹੈ। ਹੁਣ ਇਹ ਸਵਾਲ ਉੱਠ ਰਹੇ ਨੇ ਕਿ ਕੀ ਭਾਰਤ ਦਾ ਖੇਤੀਬਾੜੀ ਸੈਕਟਰ ਇਸ ਸਮਝੌਤੇ ਦੇ ਨਾਲ ਬਰਬਾਦ ਹੋ ਸਕਦਾ ਹੈ? ਕੀ ਭਾਰਤ ਦੇ ਖੇਤੀਬਾੜੀ ਸੈਕਟਰ ਦੇ ਉੱਤੇ ਇਸ ਸਮਝੌਤੇ ਦੇ ਨਾਲ ਬਹੁਤ ਭਿਆਨਕ ਅਸਰ ਪੈ ਸਕਦੇ ਨੇ? ਤਾਂ ਇਹਨਾਂ ਸਵਾਲਾਂ ਦੇ ਜਵਾਬ ਹਾਲੇ ਤੱਕ ਭਾਰਤੀ ਸਰਕਾਰ ਦੇ ਵੱਲੋਂ ਨਹੀਂ ਦਿੱਤੇ ਗਏ, ਕਿਉਂਕਿ ਇਸ ਸਮਝੌਤੇ ਬਾਰੇ ਭਾਰਤੀ ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਵੀ ਸਪਸ਼ਟੀਕਰਨ ਨਹੀਂ ਆਇਆ ਹੈ। ਹੁਣ ਤੱਕ ਦੀ ਜਿੰਨੀ ਵੀ ਮਿਲੀ ਜਾਣਕਾਰੀ ਹੈ ਉਹ
ਅਮਰੀਕੀ ਰਾਸ਼ਟਰਪਤੀ ਦੇ ਟਵੀਟ ਨੂੰ ਬਣਾਇਆ ਗਿਆ ਤੇ ਉਸ ਨੂੰ ਵਿਸ਼ਲੇਸ਼ਣ ਕਰਕੇ ਅਸੀਂ ਤੁਹਾਡੇ ਸਾਹਮਣੇ ਇਹ ਜਾਣਕਾਰੀ ਰੱਖੀ ਸੀ। ਤਾਂ ਤੁਸੀਂ ਆਪਣੀ ਰਾਏ ਟਿੱਪਣੀ ਖਾਨਿਆਂ ਦੇ ਵਿੱਚ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਂ ਤੁਸੀਂ ਸਿੱਖ ਸਿਆਸਤ ਨੂੰ ਦੇਖਦੇ ਰਹੋ। ਮੈਨੂੰ ਮਨਦੀਪ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਵੀ ਇਹ ਫਿਕਰ ਕਰਦੇ ਹੋ ਕਿ ਜਵਾਕਾਂ ਨੂੰ ਗੁਰਮੁਖੀ ਨਾਲ ਕਿਵੇਂ ਜੋੜੀਏ? ਕੀ ਤੁਹਾਡੇ ਜਵਾਕ ਵੀ ਪੰਜਾਬੀ ਬੋਲਣ ਜਾਂ ਪੜ੍ਹਨ ਵਿੱਚ ਔਖ ਮੰਨਦੇ ਨੇ? ਜੇਕਰ ਹਾਂ, ਤਾਂ ਤੁਹਾਡੀ ਇਸ ਮੁਸ਼ਕਲ ਦਾ ਹੱਲ ਅੱਜ ਤੁਹਾਨੂੰ ਮਿਲ ਜਾਵੇਗਾ। ਆਪਣੇ ਬੱਚਿਆਂ ਨੂੰ ਹੁਣ ਸੌਖੇ ਤਰੀਕੇ ਨਾਲ ਗੁਰਮੁਖੀ ਪੰਜਾਬੀ ਨਾਲ ਜੋੜਨ ਲਈ ਤੁਸੀਂ ਇਹ 5 ਕਾਇਦੇ ਵਰਤ ਸਕਦੇ ਹੋ। ਇਹ ਕਾਇਦੇ ਵਿਵੇਕਗੜ੍ਹ ਪ੍ਰਕਾਸ਼ਨ ਵੱਲੋਂ ਛਾਪੇ ਗਏ ਨੇ। ਅੱਖਰ ਗਿਆਨ ਕਾਇਦਾ ਕਰਦਾ ਹੈ 35 ਅੱਖਰਾਂ ਦੀ ਗੱਲ। ਅੱਖਰ ਪੂਰਨੇ ਕਾਇਦਾ ਬੱਚਿਆਂ ਨੂੰ ਦੇਵੇਗਾ ਅੱਖਰਾਂ ਦੀ ਬਣਤਰ ਦਾ ਗਿਆਨ। ਸ਼ਬਦ-ਬੋਧ ਕਾਇਦਾ ਤੁਹਾਡੇ ਬੱਚਿਆਂ ਨੂੰ ਕਰਾਏਗਾ ਸ਼ਬਦਾਂ ਦਾ ਬੋਧ। ਅਤੇ ਘਰੇਲੂ ਪੰਜਾਬੀ ਕਾਇਦੇ ਵਿੱਚ ਮਿਲਣਗੇ ਆਮ ਬੋਲਚਾਲ ਵਾਲੇ ਪੰਜਾਬੀ ਸ਼ਬਦ। ਇਸੇ ਤਰ੍ਹਾਂ ਸ਼ਬਦ ਭੇਦ ਦਾ ਕਾਇਦਾ ਵੀ ਵੰਡੇਗਾ ਮਾਤਰਾ ਭੇਦ ਦਾ ਗਿਆਨ। ਇਹ ਕਾਇਦੇ ਸਿੱਖ ਸਿਆਸਤ ਰਾਹੀਂ ਦੁਨੀਆ ਭਰ ਵਿੱਚ ਕਿਤੇ ਵੀ ਮੰਗਵਾਏ ਜਾ ਸਕਦੇ ਨੇ। ਇਹਨਾਂ ਕਾਇਦਿਆਂ ਨੂੰ ਮੰਗਵਾਉਣ ਦੇ ਲਈ ਤੁਸੀਂ ਸਾਡੇ WhatsApp ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡਾ WhatsApp ਨੰਬਰ ਹੈ 99682 25990 89682 25990।